ਸ਼ਲੋਕ ਮਹੱਲਾ ਪਹਿਲਾ। ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ, ਸੱਚੇ ਤੇਰੇ ਲੋ ਸੱਚੇ ਆਕਾਰ, ਸੱਚੇ ਤੇਰੇ ਕਰਨੇ ਸਰਬ ਵਿਚਾਰ, ਸੱਚਾ ਤੇਰਾ ਅਮਰ ਸੱਚਾ ਦੀਵਾਨ, ਸੱਚਾ ਤੇਰਾ ਹੁਕਮ ਸੱਚਾ ਫਰਮਾਨ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜੇ ਤੇਰੇ ਖੰਡ ਹਨ, ਹੁਣ ਖੰਡ ਜਿਹੜਾ ਮਤਲਬ ਹੈਗਾ ਉਹਦਾ ਮਤਲਬ ਨੌ ਖੰਡ ਨਹੀਂ ਹੈਗਾ। ਖੰਡ ਦਾ ਮਤਲਬ ਹੈਗਾ ਜਿਹੜਾ ਟੁਕੜਾ। ਹੁਣ ਜਿਨ੍ਹਾਂ ਦੇ ਅੰਦਰ ਮਾਇਆ ਦੀ ਇੱਛਾ ਪੈਦਾ ਹੋ ਗਈ ਆ, ਉਹਨਾਂ ਦਾ ਜਿਹੜਾ ਉਹ ਹਿਰਦਾ ਉਹ ਖੰਡਿਤ ਹੋ ਗਿਆ। ਹਿਰਦੇ ਨਾਮ ਨਾਹੀ ਮਨ ਭੰਗ। ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਹੈਗਾ ਉਹਨਾਂ ਦਾ ਮਨ ਭੰਗ ਨਹੀਂ ਹੈ, ਪਰ ਜਿਨ੍ਹਾਂ ਦੇ ਹਿਰਦੇ ਵਿੱਚ ਮਾਇਆ ਦੀ ਇੱਛਾ ਪੈਦਾ ਹੋ ਗਈ, ਭਰਮ ਪੈਦਾ ਹੋ ਗਿਆ, ਤੇ ਉਹ ਖੰਡ ਬਣ ਗਏ, ਦਾਲ ਹੋ ਗਏ ਭਾਵ ਉਹ। ਤੇ ਸੱਚੇ ਬ੍ਰਹਮੰਡ, ਤੇ ਜਿਹੜਾ ਤੇਰਾ ਇਹ ਸਾਰਾ ਸ੍ਰਿਸ਼ਟੀ ਹੈਗੀ ਹੈ, ਯੂਨੀਵਰਸ ਹੈਗਾ, ਬ੍ਰਹਮੰਡ ਹੈਗਾ, ਜਿਹੜੀਆਂ ਜੋਤਾਂ ਦੇ ਵਿੱਚ ਭਰਮ ਪੈਦਾ ਹੋ ਗਿਆ, ਜਿਹੜੀਆਂ ਭਰਮ ਦੇ ਦਾਇਰੇ ਵਿੱਚ ਹੋ ਗਈਆਂ, ਕਿਉਂਕਿ ਉਹ ਹਮੇਸ਼ਾ ਰਹਿੰਦੀਆਂ ਹਨ। ਸਿਰਫ ਉਹਨਾਂ ਦਾ ਧਿਆਨ ਹੀ ਮਾਇਆ ਵਿੱਚ ਜੁੜਦਾ ਹੈ, ਪਰ ਉਹ ਹਮੇਸ਼ਾ ਰਹਿਣ ਕਰਕੇ, ਕਿਉਂਕਿ ਉਹ ਜੰਮਣ ਮਰਨ ਤੋਂ ਬਾਹਰ ਹੈ, ਇਸ ਕਰਕੇ ਜਿਹੜਾ ਬ੍ਰਹਮ ਹੈਗਾ ਉਹ ਵੀ ਸੱਚਾ ਹੈਗਾ। ਸਿਰਫ ਉਹਦੀ ਜਿਹੜਾ ਯਾਰੀ ਹੈਗੀ ਉਹ ਕੂੜ ਨਾਲ ਲੱਗ ਗਈ ਹੈਗੀ ਆ। ਇਸ ਕਰਕੇ ਜਿਹੜੀਆਂ ਜੋਤਾਂ ਵੀ ਸਾਰੀਆਂ ਸੱਚੀਆਂ ਹਨ, ਅਤੇ ਜਿਨ੍ਹਾਂ ਦਾ ਹੁਕਮ ਚੱਲ ਰਿਹਾ ਇੱਥੇ, ਜਿਨ੍ਹਾਂ ਨੇ ਸਾਰੇ ਆਕਾਰ ਬਣਾਏ ਹੈਗੇ ਆ, ਉਹ ਹੁਕਮ, ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਹੈਗੀ ਆ, ਹੁਕਮ, ਉਹ ਵੀ ਸੱਚਾ ਹੈਗਾ। ਇਸ ਕਰਕੇ ਜਿਹੜੇ ਕਰਨੇ ਹੈਗੇ ਤੇਰੀਆਂ, ਜੋ ਵੀ ਤੂੰ ਕਰਦਾ ਹੈਗਾ, ਸਾਰੇ ਤਰ੍ਹਾਂ ਦਾ ਵਿਚਾਰ ਉਹ ਸੱਚਾ ਹੈਗਾ। ਕਿਉਂਕਿ ਇਹ ਜੀਵਾਂ ਨੂੰ ਇੱਥੋਂ ਸੰਸਾਰ ਵਿੱਚ ਜਿਹੜਾ ਭਰਮ ਪੈਦਾ ਹੋ ਗਿਆ, ਉਹ ਭਰਮ ਨੂੰ ਕੱਟਣ ਦੇ ਲਈ ਜਿਹੜੀ ਵੀ ਵਿਚਾਰਧਾਰਾ ਤੂੰ ਦਿੰਦਾ ਹੈ, ਜਿਹੜਾ ਅੱਗੇ ਤੋਂ ਅੱਗੇ ਗਿਆਨ ਦਿੰਦਾ, ਉਹ ਸੱਚਾ ਹੈਗਾ। ਸੱਚਾ ਤੇਰਾ ਅਮਰ ਸੱਚਾ ਦੀਵਾਨ। ਹੁਣ ਜਿਹੜਾ ਤੇਰਾ ਅਮਰ ਹੈਗਾ, ਭਾਵ ਜਿਹੜਾ ਜਦੋਂ ਤੂੰ ਕਿਸੇ ਲਈ ਫਰਮਾਨ ਜਾਰੀ ਕਰਦਾ ਹੈਗਾ ਜਾਂ ਕੋਈ ਇੱਛਾ ਪ੍ਰਗਟ ਕਰਦਾ ਹੈ, ਅਤੇ ਉਹਨੂੰ ਕੋਈ ਟਾਲ ਨਹੀਂ ਸਕਦਾ ਹੈਗਾ। ਸੱਚਾ ਦੀਵਾਨ, ਦੀਵਾਨ ਦਾ ਮਤਲਬ ਹੁੰਦਾ ਜਿਹੜਾ ਬ੍ਰਿਤ ਚੱਕਰ ਹੈ, ਜਿਹੜਾ ਸੁਰਤੀ ਦਾ ਦਾਇਰਾ ਹੈਗਾ, ਉਹ ਤੇਰਾ ਸੱਚਾ ਹੈਗਾ। ਜਿਹਨਾਂ ਦੇ ਅੰਦਰ ਸੱਚ ਆ, ਉਹਨਾਂ ਦੀ ਭਵ ਸਾਗਰ ਸੁਖ ਸਾਗਰ ਮਾਂ, ਜਿਹੜਾ ਭਵ ਸਾਗਰ ਸੁਖ ਸਾਗਰ ਦੇ ਅੰਦਰ ਹੀ ਹੈਗਾ। ਇਸ ਕਰਕੇ ਉਹਨਾਂ ਦਾ ਜਿਹੜਾ ਹੁਕਮ ਵੀ ਸੱਚਾ ਹੈਗਾ, ਅਤੇ ਉਹਨਾਂ ਦਾ ਜਿਹੜਾ ਦੀਵਾਨ ਵੀ ਉਹ ਸੱਚਾ ਹੈਗਾ। ਸੱਚਾ ਤੇਰਾ ਹੁਕਮ ਸੱਚਾ ਫਰਮਾਨ। ਇਸ ਕਰਕੇ ਤੇਰਾ ਜਿਹੜਾ ਹੁਕਮ ਉਹ ਵੀ ਸੱਚਾ ਹੈਗਾ। ਹੁਕਮ ਕਿਹਨੂੰ ਕਹਿੰਦੇ ਹੈਗੇ ਆ? ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰੀ ਦੀਆ ਬੁਝਾਈ ਜੀਓ। ਹੁਣ ਜਿਹੜਾ ਕਹਿੰਦੇ ਸਤ ਸੰਗਤ ਕਿਹਨੂੰ ਕਹਿੰਦੇ ਆ? ਜਿੱਥੇ ਸੱਚ ਦੇ ਗਿਆਨ ਦੀ ਵਿਚਾਰ ਹੁੰਦੀ ਹੈਗੀ ਆ, ਉਹਦੇ ਸੱਚ ਦਾ ਹੀ ਵਖਾਣ ਕੀਤਾ ਜਾਂਦਾ ਹੈਗਾ, ਉਹਨੂੰ ਸੱਚ ਦੀ ਸੰਗਤੀ ਕਿਹਾ ਗਿਆ ਹੈਗਾ, ਉਹਨੂੰ ਸਤ ਸੰਗਤ ਕਿਹਾ ਗਿਆ ਹੈ। ਸਤ ਸੰਗਤ ਸਿਰਫ ਆਪਣੇ ਮੂਲ ਦੇ ਨਾਲ ਜੁੜ ਕੇ ਹੀ ਹੋ ਸਕਦੀ ਹੈ, ਕਿਉਂਕਿ ਬਾਹਰ ਜੋ ਕੁਛ ਦਿਸਦਾ ਹੈ ਮਾਇਆ ਹੈਗੀ ਆ, ਅਤੇ ਇਸ ਕਰਕੇ ਮਾਇਆ ਵਿੱਚ ਸਤ ਸੰਗਤੀ ਨਹੀਂ ਹੁੰਦੀ। ਅਤੇ ਇਸ ਕਰਕੇ ਜਿਹੜਾ ਤੇਰਾ ਹੁਕਮ ਵੀ ਸੱਚਾ ਹੈਗਾ, ਅਤੇ ਜੋ ਤੂੰ ਫਰਮਾਉਂਦਾ ਹੈਗਾ, ਜੋ ਅੱਗੇ ਤੋਂ ਅੱਗੇ ਗਿਆਨ ਦਿੰਦਾ ਹੈ, ਉਹ ਵੀ ਸੱਚਾ ਹੈਗਾ। ਸੱਚਾ ਤੇਰਾ ਕਰਮ ਸੱਚਾ ਨਿਸ਼ਾਨ। ਹੁਣ ਜਿਹੜਾ ਤੇਰੀ ਬਖਸ਼ਿਸ਼ ਹੈਗੀ ਉਹ ਵੀ ਸੱਚੀ ਹੈਗੀ ਆ, ਅਤੇ ਜਿਹੜਾ ਤੇਰੀ ਆਵਾਜ਼ ਹੈਗੀ ਆ, ਜਿਹੜੀ ਅੱਖਾਂ ਬਾਝੋਂ ਦੇਖਣਾ ਬਿਨ ਕੰਨਾਂ ਸੁਣਨਾ, ਉਹ ਵੀ ਸੱਚੀ ਹੈਗੀ ਆ। ਸੱਚੇ ਤੁਧ ਆਖੈ ਲੱਖ ਕਰੋੜ, ਸੱਚੇ ਸਭ ਤਾਣ ਸੱਚੇ ਸਭ ਜੋਰ। ਹੁਣ ਜਿਹੜਾ ਤੇਰਾ ਕਰਮ, ਜਿਹੜੀ ਬਖਸ਼ਿਸ਼ ਹੈਗੀ ਆ, ਉਹ ਵੀ ਸੱਚੀ ਹੈਗੀ ਆ, ਅਤੇ ਜਿਹਦੇ 'ਤੇ ਕਰ ਦਿੰਦਾ ਹੈਗਾ, ਉਹਨੂੰ ਜਿਹੜਾ ਹੈ ਉਹਨੂੰ ਵੀ ਤੂੰ ਸੱਚਾ ਬਣਾ ਦਿੰਦਾ ਹੈਗਾ। ਜਿਸ ਨੂੰ ਤੂੰ ਜਣਾਹੇ ਸੋਈ ਜਨ ਜਾਣੇ, ਹਰ ਗੁਣ ਸਦ ਹੀ ਆਖ ਵਖਾਣੇ। ਜਿਹਨੂੰ ਤੂੰ ਜਣਾ ਦਿੰਦਾ ਹੈਗਾ ਉਹ ਵੀ ਸੱਚਾ ਬਣ ਜਾਂਦਾ, ਫਿਰ ਉਹ ਤੇਰੇ ਗੁਣਾਂ ਦਾ ਵਖਾਣ ਕਰਦਾ ਹੈਗਾ। ਇਸ ਕਰਕੇ ਤੇਰੀ ਬਖਸ਼ਿਸ਼ ਵੀ ਸੱਚੀ ਹੈ, ਅਤੇ ਜਿਹੜੀ ਤੇਰੀ ਆਵਾਜ਼ ਹੈਗੀ, ਸ਼ਬਦ ਗੁਰੂ ਹੈਗਾ, ਜਿਹਨੂੰ ਸੁਣ ਜਾਂਦਾ ਹੈਗਾ, ਉਹ ਵੀ ਸੱਚਾ ਬਣ ਜਾਂਦਾ ਹੈਗਾ। ਕਰੋੜਾਂ ਹੀ ਤੈਨੂੰ ਸੱਚਾ ਆਖਦੇ ਹਨ, ਕਿਉਂਕਿ ਸੱਚੇ ਦਾ ਹੀ, ਤੇਰਾ ਹੀ ਸਾਰੇ ਪਾਸੇ ਤਾਣ ਚੱਲਦਾ ਹੈ, ਅਤੇ ਤੇਰਾ ਹੀ ਜਿਹੜਾ ਜ਼ੋਰ ਹੈਗਾ ਸ੍ਰਿਸ਼ਟੀ ਨੂੰ ਕਾਬੂ ਕਰਨ ਦਾ, ਉਹ ਤੇਰਾ ਹੀ ਚੱਲਦਾ ਹੈਗਾ, ਪਰਮੇਸ਼ਰ ਦਾ ਹੀ ਚੱਲਦਾ ਹੈਗਾ। ਸੱਚੀ ਤੇਰੀ ਸਿਫਤ ਸੱਚੀ ਸਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ, ਨਾਨਕ ਸੱਚ ਧਿਆਨ ਸੱਚ, ਜੋ ਮਰ ਜੰਮੇ ਸੋ ਕੱਚ ਨਿਕੱਚ।
ਹੁਣ ਜਿਹੜੀ ਤੇਰੀ ਸਿਫਤ ਹੈਗੀ ਆ ਉਹ ਸੱਚੀ ਹੈਗੀ ਆ। ਸਿਫਤ ਕਿਹਨੂੰ ਹੁੰਦੀ? ਕਿਸੇ ਦੇ ਵਿੱਚ ਜਿਹੜੇ ਗੁਣ ਹੁੰਦੇ ਹੈਗੇ ਆ। ਹੁਣ ਤੇਰੇ ਜਿਹੜੇ ਗੁਣ ਸੱਚੇ ਹਨ। ਹੁਣ ਜਿਹੜੀ ਸਿਫਤ ਕਿਸੇ ਵਿੱਚ ਕੋਈ ਗੁਣ ਹੁੰਦਾ ਹੈ ਉਹਦੀ ਸਲਾਹਣਾ ਕਰਨ ਨੂੰ ਸਲਾਹ ਕਿਹਾ ਗਿਆ। ਜਿਹੜੇ ਪੂਰਨ ਬ੍ਰਹਮ ਹੈਗੇ, ਜਿਹੜੇ ਇੱਕ ਹੈਗੇ, ਜਿਨ੍ਹਾਂ ਦੀ ਇੱਛਾ ਸ਼ਕਤੀ ਹੁਕਮ ਹੈਗੀ, ਉਹਨਾਂ ਦੇ ਵਿੱਚ 8 ਗੁਣ ਹੈਗੇ। ਓਂਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਵੈਭੰਗ ਗੁਰ ਪ੍ਰਸਾਦ। ਗਿਆਨ ਦੀ ਕਿਰਪਾ ਨਾਲ ਇਹਨਾਂ ਦੀ ਸੋਝੀ ਪੈਂਦੀ ਹੈਗੀ ਆ। ਹੁਣ ਉਹ ਤੇਰੇ ਜਿਹੜੀਆਂ ਇਹ ਤੇ 8 ਉਹਦੀਆਂ ਸਿਫਤਾਂ ਹੈਗੀਆਂ, 8 ਉਹਦੇ ਗੁਣ ਹੈਗੇ ਆ। ਜਿਹੜਾ ਵੀ ਗੁਣ ਪੈਦਾ ਕਰ ਲਊਗਾ ਤਾਂ ਉਹ ਇੱਕ ਹੋ ਸਕਦਾ ਹੈਗਾ। ਫਿਰ ਉਹ ਸਲਾਹ ਜਿਹੜੀ ਕਰਦਾ ਹੈ ਉਹ ਸੱਚੀ ਕਰਦਾ ਹੈਗਾ। ਜਦੋਂ ਉਹਨੂੰ 8 ਗੁਣਾਂ ਦੀ ਸਮਝ ਆ ਦਿੰਦੀ ਹੈ। ਅਸ਼ਟਮੀ ਅਸ਼ਟ ਧਾਤ ਕੀ ਕਾਇਆ ਤਾਂ ਮੈਂ ਅਕੁਲ ਮਹਾਨਿਧੀ ਰਾਇਆ। ਹੁਣ ਜਿਹੜੀ 8ਵੀਂ ਅਸ਼ਟ ਧਾਤ ਦੀ ਕਾਇਆ ਭਗਤ ਕਬੀਰ ਜੀ ਨੇ ਕਹੀ ਹੈ, ਉਹਦਾ ਇਹ ਸਤਿਗੁਰੂ ਨਾਨਕ ਜੀ ਆ, ਉਹਨਾਂ ਨੇ ਇਹ 8 ਗੁਣ ਇੱਕ ਦੇ ਨਾਲ ਲਾ ਕੇ ਦੱਸ ਦਿੱਤਾ ਵੀ ਜਿਹੜੀ ਅਸ਼ਟਮੀ ਅਸ਼ਟ ਧਾਤ ਦੀ ਕਾਇਆ ਹੈਗੀ ਆ ਉਹ ਜਿਹਦੇ ਵਿੱਚ ਹੀ 8 ਗੁਣ ਹੋ ਜਾਂਦੇ, ਪੈਦਾ ਹੋ ਜਾਂਦੇ ਆ। ਫਿਰ ਉਹ ਦੇਹੀ ਤੋਂ ਉੱਪਰ ਉੱਠ ਜਾਂਦਾ, ਕੁੱਲ ਰਹਿਤ ਹੋ ਜਾਂਦਾ ਹੈ ਅਤੇ ਨਾਮ ਦਾ ਖਜ਼ਾਨਾ ਬਣ ਜਾਂਦਾ ਹੈਗਾ। ਇਸ ਕਰਕੇ ਫਿਰ ਜਿਹੜਾ ਬਣ ਜਾਂਦਾ ਹੈਗਾ ਉਹ ਫਿਰ ਦੱਸਦਾ ਹੈ ਕਿ ਜਿਹੜੀ ਤੇਰੀ ਸਿਫਤ ਹੈ ਉਹ ਵੀ ਸੱਚੀ ਹੈਗੀ, ਕਿਉਂਕਿ ਉਹਦੇ ਸੱਚੀ ਸਿਫਤ ਕਰਦੇ ਭਗਤਾਂ ਨੇ ਜਿਹੜੀ ਸਿਫਤ ਕੀਤੀ ਹੈ ਗੁਰਬਾਣੀ ਦੇ ਵਿੱਚ ਉਹ ਸੱਚੀ ਕੀਤੀ ਹੈਗੀ ਆ। ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਹੁਣ ਜਿਹੜੀ ਤੇਰੀ ਕੁਦਰਤ ਹੈਗੀ ਆ, ਕੁਦਰਤ ਕੀ ਹੈਗੀ ਹੈ? ਜਿਹੜਾ ਪਰਮੇਸ਼ਰ ਦਾ ਹੁਕਮ ਹੈਗਾ, ਜਿਨ੍ਹਾਂ ਨੂੰ ਸੱਚ ਦੀ ਸੋਝੀ ਹੈ, ਜਿਹੜੇ ਇੱਕ ਹਨ, ਉਹਨਾਂ ਦਾ ਜਿਹੜੀ ਇੱਛਾ ਸ਼ਕਤੀ ਉਹਨੂੰ ਕੁਦਰਤ ਕਿਹਾ ਹੈ। ਸੱਚੇ ਪਾਤਸ਼ਾਹ, ਅਤੇ ਤੂੰ ਸੱਚਾ ਪਾਤਸ਼ਾਹ ਹੈ। ਜਿਹੜਾ ਹੁਕਮ ਹੈ ਉਹ ਸੱਚਾ ਪਾਤਸ਼ਾਹ ਹੈਗਾ। ਸੱਚਾ ਪਾਤਸ਼ਾਹ ਕਿਉਂ ਹੈਗਾ? ਜਿਨ੍ਹਾਂ ਦੇ ਅੰਦਰ 8 ਗੁਣ ਹੈਗੇ, ਉਹਨਾਂ ਦੀ ਇੱਛਾ ਸ਼ਕਤੀ ਹੀ ਤਾਂ ਕੁਦਰਤ ਹੈਗੀ ਆ। ਗੁਰਮਤ ਜਿਹੜੀ ਹੈਗੀ ਆ, ਵਿਵੇਕ ਬੁੱਧ ਜਿਹੜੀ ਹੈਗੀ ਆ, ਉਹ ਕੁਦਰਤ ਹੈਗੀ। ਉਹ ਕੁਦਰਤ ਦੇ ਦੁਆਰਾ ਇਹ ਫਿਰ ਸਾਰੀ ਸ੍ਰਿਸ਼ਟੀ ਦੀ ਸਿਰਜਣਾ ਹੋਈ ਹੈਗੀ ਆ। ਪਹਿਲਾਂ ਇੱਛਾ ਸ਼ਕਤੀ ਹੈਗੀ ਆ, ਪਰਾਬਾਣੀ ਹੈਗੀ ਆ। ਉਹ ਪਰਾਬਾਣੀ ਜਿਹੜੀ ਉਹ ਕੁਦਰਤ ਹੈਗੀ ਆ, ਅਤੇ ਉਹਦਾ ਜਿਹੜਾ ਫਿਜ਼ੀਕਲ ਰੂਪ ਉਹ ਫਿਰ ਆਪਾਂ ਗਾਹਾਂ ਅੱਗੇ ਮਾਇਆ ਦੇ ਜਿਹੜੇ ਸਰੀਰ ਉਹ ਬਾਅਦ ਵਿੱਚ ਦੇਖਦੇ ਹਾਂ। ਪਰ ਉਹਨੂੰ ਚਲਾਉਣ ਦੇ ਪਿੱਛੇ ਜਿਹੜਾ ਸਾਰਾ ਕੰਮ ਗਿਆਨ ਕਰਦਾ ਹੈ, ਨਾਮ ਕਰਦਾ ਹੈ, ਉਹ ਜਿਹੜੀ ਆ ਉਹ ਕੁਦਰਤ ਹੈਗੀ ਹੈ। ਅਤੇ ਸੱਚੇ ਪਾਤਸ਼ਾਹ ਜਿਨ੍ਹਾਂ ਦੀ ਇੱਛਾ ਸ਼ਕਤੀ ਹੈਗੀ ਉਹ ਪਾਤਸ਼ਾਹ ਸੱਚੇ ਪਾਤਸ਼ਾਹ ਹੈਗੇ, ਕਿਉਂਕਿ ਉਹਨਾਂ ਨੂੰ ਸੱਚ ਦੀ ਸੋਝੀ, ਉਹਨਾਂ ਵਿੱਚ 8 ਗੁਣ ਹੈਗੇ। ਨਾਨਕ ਸੱਚ ਧਿਆਨ ਸੱਚ ਜੋ ਮਰ ਜੰਮੇ ਸੋ ਕੱਚ ਨਿਕਚ। ਨਾਨਕ ਜੀ ਕਹਿੰਦੇ ਜਿਹੜੇ ਸੱਚ ਵਿੱਚ ਧਿਆਨ ਰੱਖਦੇ ਹਨ ਉਹ ਸੱਚ ਹੀ ਬਣ ਜਾਂਦੇ ਹਨ। ਜੋ ਮਰ ਜੰਮੇ ਸੋ ਕੱਚ ਨਿਕਚ। ਜਿਹੜੇ ਮਰ ਕੇ ਜੰਮਦੇ ਹੈਗੇ ਆ ਉਹ ਕੱਚੇ ਹੈਗੇ ਆ। ਜਿਨ੍ਹਾਂ ਨੂੰ ਆਤਮ ਗਿਆਨ ਨਹੀਂ ਹੈ, ਇਹ ਜਿਹੜਾ ਫਿਜ਼ੀਕਲ ਬਾਡੀ ਹੈਗਾ, ਹਉਮੈ ਦੇ ਕਰਕੇ ਆਪਣੇ ਆਪ ਨੂੰ ਸਰੀਰ ਸਮਝਦੇ ਹੈਗੇ ਆ, ਉਹ ਮਰਦੇ ਉਹ ਜੰਮਦੇ ਆ, ਉਹ ਕੱਚ ਨਿਕਚ ਹੈ। ਕਿਉਂਕਿ ਕਾਚੀ ਦੇਹੀ ਸਰ ਪਰ ਫੁੱਟੇ। ਜਿਹੜੀ ਇਹ ਕੱਚੀ ਦੇਹੀ ਹੈ ਤੇ ਇੱਕ ਦਿਨ ਫੁੱਟਣੀ ਹੀ ਫੁੱਟਣੀ ਹੈ। ਪਰ ਜਿਨ੍ਹਾਂ ਨੂੰ ਸੱਚ ਦੀ ਸੋਝੀ ਹੁੰਦੀ ਹੈਗੀ ਆ ਉਹ ਸੱਚੇ ਬਣ ਜਾਂਦੇ ਹਨ। ਉਹ ਸੱਚ ਦੇ ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ ਜੀਓ। ਉਹ ਸ਼ਬਦ ਵਿੱਚ ਸਮਾ ਜਾਂਦੇ, ਸੱਚੇ ਹੋ ਜਾਂਦੇ ਹਨ। ਪਰ ਜਿਨ੍ਹਾਂ ਦੇ ਅੰਦਰ ਮਾਇਆ ਦੀ ਇੱਛਾ ਹੁੰਦੀ ਹੈਗੀ ਆ ਉਹ ਮੁੜ ਜਿਹੜਾ ਸਰੀਰ ਲੈਂਦੇ ਰਹਿੰਦੇ ਹਨ, ਜਿੰਨਾ ਚਿਰ ਉਹਨਾਂ ਨੂੰ ਆਤਮ ਗਿਆਨ ਬ੍ਰਹਮ ਗਿਆਨ ਨਹੀਂ ਹੁੰਦਾ। ਮਹੱਲਾ ਪਹਿਲਾ। ਵੱਡੀ ਵਡਿਆਈ ਜਾਂ ਵੱਡਾ ਨਾਓ, ਵੱਡੀ ਵਡਿਆਈ ਜਾਂ ਸੱਚ ਨਿਆਓ, ਵੱਡੀ ਵਡਿਆਈ ਜਾਂ ਨਿਸ਼ਚਲ ਥਾਓ, ਵੱਡੀ ਵਡਿਆਈ ਜਾਣੇ ਆਲਾਓ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਤੇਰਾ ਨਾਮ ਵੱਡਾ ਹੈ, ਤੇਰਾ ਹੁਕਮ ਵੱਡਾ ਹੈ, ਇਸ ਕਰਕੇ ਤੇਰੀ ਵੱਡੀ ਵਡਿਆਈ ਹੈਗੀ ਆ। ਬਾਕੀ ਜਿੰਨੀਆਂ ਵੀ ਦੁਨੀਆ ਵਿੱਚ ਵਡਿਆਈਆਂ ਹੈਗੀਆਂ ਉਹ ਛੋਟੀਆਂ ਹਨ, ਕਿਉਂਕਿ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇਨੀ ਜਲੀ ਜਗ ਜਾਲਿਆ ਦਿੱਤਾ ਨਾਮ ਵਿਸਾਰ। ਕਿਉਂਕਿ ਜਿਹੜੀਆਂ ਦੁਨੀਆ ਦੀਆਂ ਵਡਿਆਈਆਂ ਹੈਗੀਆਂ ਉਹ ਝੂਠੀਆਂ ਵਡਿਆਈਆਂ ਹੈਗੀਆਂ, ਉਹ ਸੱਚੀਆਂ ਨਹੀਂ ਹੈਗੀਆਂ। ਇਸ ਕਰਕੇ ਉਹ ਜਿਹੜੀ ਪਰਮੇਸ਼ਰ ਦੀ ਵਡਿਆਈ, ਜਿਹੜੀ ਹੁਕਮ ਦੀ ਵਡਿਆਈ, ਜਿਹੜੀ ਸੱਚ ਦੀ ਵਡਿਆਈ ਉਹ ਵੱਡੀ ਹੈ ਅਤੇ ਉਹਦਾ ਨਾਮ ਵੀ ਵੱਡਾ ਹੈਗਾ। ਵੱਡੀ ਵਡਿਆਈ ਜਾਂ ਸੱਚ ਨਿਆਓ, ਕਿਉਂਕਿ ਤੇਰਾ ਜਿਹੜਾ ਨਿਆਂ ਹੈਗਾ ਉਹ ਸੱਚਾ ਹੈ। ਭਾਵ ਤੂੰ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ, ਇਸ ਕਰਕੇ ਤੇਰੀ ਜਿਹੜੀ ਵਡਿਆਈ ਉਹ ਵੱਡੀ ਹੈਗੀ ਆ। ਇਸੇ ਕਰਕੇ ਤੇਰਾ ਨਿਸ਼ਚਲ ਥਾਂ ਹੋਣ ਕਰਕੇ, ਕਿਉਂਕਿ ਤੂੰ ਚਲਾਇਮਾਨ ਨਹੀਂ ਹੈਗਾ, ਅਡੋਲ ਰਹਿੰਦਾ ਹੈਗਾ, ਇਸ ਕਰਕੇ ਵੀ ਤੇਰੀ ਵੱਡੀ ਵਡਿਆਈ ਹੈ।
ਵੱਡੀ ਵਡਿਆਈ ਜਾਣੇ ਅਲਾਓ, ਕਿਉਂਕਿ ਜਿਹੜੀ ਤੈਨੂੰ ਹਰ ਇੱਕ ਦੀ ਦਿਲ ਦੀ ਜਾਣਦਾ ਹੈਗਾ। ਜਿੰਨਾ ਵੀ ਸ੍ਰਿਸ਼ਟੀ ਹੈਗੀ ਆ ਸਾਰਿਆਂ ਦੀ ਤੂੰ ਬੋਲੀ ਜਾਣਦਾ ਹੈ। ਅਲਾਓ ਦਾ ਮਤਲਬ ਬੋਲੀ ਜਾਣਦਾ ਹੈਗਾ। ਇਸ ਕਰਕੇ ਤੇਰੀ ਵੱਡੀ ਵਡਿਆਈ ਹੈ। ਹੁਣ ਵੱਡੀ ਵਡਿਆਈ ਪਰਮੇਸ਼ਰ ਦੀ ਹੋ ਸਕਦੀ ਹੈ। ਜਿਹੜਾ ਜੀਵ ਹੈਗਾ, ਜਿਹੜਾ ਸੰਸਾਰ ਵਿੱਚ ਆਉਂਦਾ ਹੈਗਾ, ਉਹ ਸਾਰੇ ਜੀਵਾਂ ਦੀ ਬੋਲੀ ਨਹੀਂ ਜਾਣਦਾ। ਇਸ ਕਰਕੇ ਸਤਿਗੁਰਾਂ ਨੂੰ ਜਦੋਂ ਆਪਾਂ ਪਰਮੇਸ਼ਰ ਕਹਿ ਦਿੰਦੇ ਹਾਂ ਤਾਂ ਹੁਣ ਉਹਨਾਂ ਨੂੰ ਤਾਂ ਜਿੰਨੇ ਕਿ ਮਨੁੱਖਾਂ ਦੀ ਬੋਲੀ ਦਾ ਪਤਾ ਹੈ, ਮਨੁੱਖਾਂ ਦਾ ਗਿਆਨ ਅੱਗੇ ਤੋਂ ਅੱਗੇ ਸਮਝਾ ਸਕਦੇ, ਹੁਣ ਜਾਨਵਰਾਂ ਨੂੰ ਥੋੜ੍ਹਾ ਪੜ੍ਹਾ ਸਕਦੇ। ਇਸ ਕਰਕੇ ਜਿਹੜਾ ਵੱਡੀ ਵਡਿਆਈ ਜਿਹੜੀ ਉਹ ਪਰਮੇਸ਼ਰ ਦੀ ਹੈਗੀ ਆ। ਵੱਡੀ ਵਡਿਆਈ ਬੁੱਝੇ ਸਭ ਭਾਉ, ਵੱਡੀ ਵਡਿਆਈ ਜਾਂ ਪੁੱਛ ਨਾ ਦਾਤ, ਵੱਡੀ ਵਡਿਆਈ ਜਾਂ ਆਪੇ ਆਪ, ਨਾਨਕ ਕਾਰ ਨਾ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਹੁਣ ਕਿਉਂਕਿ ਵੱਡੀ ਵਡਿਆਈ ਜਾਣੇ ਆਲਾਓ, ਵੱਡੀ ਵਡਿਆਈ ਬੁੱਝੇ ਸਭ ਭਾਉ। ਹੁਣ ਤੇਰੀ ਵੱਡੀ ਵਡਿਆਈ ਇਸ ਕਰਕੇ ਵੀ ਹੈ ਕਿ ਤੂੰ ਸਾਰਿਆਂ ਦੀ ਭਾਸ਼ਾ ਜਾਣਦਾ ਹੈਗਾ, ਅਤੇ ਤੇਰੀ ਵੱਡੀ ਵਡਿਆਈ ਇਸ ਕਰਕੇ ਵੀ ਹੈਗਾ ਉਹਨਾਂ ਦੀ ਜਿਹੜੀ ਭੁੱਖ ਹੈਗੀ ਆ। ਬੁੱਝੇ ਸਭ ਭਾਉ, ਉਹਨਾਂ ਦੀ ਜਿਹੜੀ ਭੁੱਖ ਉਹਨੂੰ ਬੁੱਝਦਾ ਹੈਗਾ, ਤੂੰ ਜਾਣਦਾ ਹੈਗਾ, ਸਮਝਦਾ ਕਿਸ ਜਿਹੜਾ ਜੀਵ ਉਹਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਹੁਣ ਤੇਰੀ ਵੱਡੀ ਵਡਿਆਈ ਇਸ ਕਰਕੇ ਵੀ ਹੈਗਾ ਕਿ ਤੂੰ ਕਿਸੇ ਨੂੰ ਪੁੱਛ ਕੇ ਦਾਤ ਨਹੀਂ ਦਿੰਦਾ ਹੈਗਾ। ਜਿਹੜੀਆਂ ਦਾਤਾਂ ਹੈ, ਜਿਹੜੇ ਫਿਜ਼ੀਕਲ ਬਾਡੀਆਂ ਮਿਲੀਆਂ ਹਨ ਸਾਰਿਆਂ ਨੂੰ, ਇਹ ਸਭ ਤੋਂ ਵੱਡੀ ਦਾਤ ਹੈਗੀ ਹੈ। ਅਤੇ ਇਸ ਕਰਕੇ ਤੂੰ ਕਿਸੇ ਤੋਂ ਪੁੱਛ ਕੇ ਕਿਸੇ ਨੂੰ ਦਾਤ ਨਹੀਂ ਦਿੰਦਾ, ਆਪਣੀ ਮਰਜ਼ੀ ਨਾਲ ਦਿੰਦਾ। ਇਹਦਾ ਦਾਤਾਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਕਿਸੇ ਨੂੰ ਬਹੁਤ ਪੈਸਾ ਮਿਲ ਗਿਆ ਹੈਗਾ ਜਾਂ ਕੋਈ ਰਾਜਾ ਬਣ ਗਿਆ ਹੈਗਾ, ਇਹ ਦਾਤ ਨਹੀਂ ਹੈ। ਦਾਤ ਸਭ ਤੋਂ ਵੱਡੀ, ਹੁਣ ਜਾਨਵਰ ਕਿਹੜੇ ਰਾਜ ਕਰਦੇ ਹਨ। ਹੁਣ ਜਿਹੜਾ ਇਸ ਕਰਕੇ ਜਿਹੜੀ ਦਾਤ ਹੈਗੀ, ਜਿਹੜਾ ਪਈ ਪ੍ਰਾਪਤ ਮਾਨਕ ਦੀ ਹੋ ਰਹੀ ਆ, ਗੋਬਿੰਦ ਮਿਲਣ ਕੀ, ਇਹ ਤੇਰੀ ਬਰੀ ਆ। ਹੁਣ ਇਹ ਜਿਹੜਾ ਫਿਜ਼ੀਕਲ ਬਾਡੀ ਮਿਲੀ ਹੈਗੀ ਆ, ਦੇਹ ਮਿਲੀ ਹੈਗੀ ਆ, ਇਹ ਜਿਹੜੀ ਹੈਗੀ ਸਭ ਤੋਂ ਵੱਡੀ ਦਾਤ ਹੈ, ਕਿਉਂਕਿ ਇਹਦੇ ਨਾਲ ਆਪਾਂ ਸੱਚ ਨੂੰ ਸਮਝ ਕੇ ਸੱਚ ਦੇ ਨਾਲ ਮਿਲ ਸਕਦੇ ਹਾਂ। ਇਸ ਕਰਕੇ ਤੇਰੀ ਵੱਡੀ ਵਡਿਆਈ ਹੈਗੀ ਆ, ਕਿਉਂਕਿ ਤੂੰ ਸਾਰਿਆਂ ਨੂੰ ਇਹ ਦਾਤ ਦਿੱਤੀ ਹੈ। ਵੱਡੀ ਵਡਿਆਈ ਜਾਂ ਆਪੇ ਆਪ, ਤੇਰੀ ਵੱਡੀ ਵਡਿਆਈ ਇਸ ਕਰਕੇ ਵੀ ਹੈ ਕਿ ਤੂੰ ਸਾਰੇ ਪਾਸੇ ਜਿਹੜਾ ਹੈਗਾ ਪਰਮੇਸ਼ਰ ਦਾ ਹੁਕਮ ਜਿਹੜਾ ਹੈਗਾ ਉਹ ਸਾਰਿਆਂ ਨੂੰ ਭਰ ਕੇ ਪੂਰਾ ਕਰ ਰਿਹਾ ਹੈਗਾ। ਠਾਕਰ ਤੇ ਸੇਵਕ ਸੇਵ ਸਾਹਿਬ ਤੇ ਕਿਆ ਕੋ ਕਹੇ ਬਹਾਨਾ, ਐਸਾ ਇੱਕ ਤੇਰਾ ਖੇਲ ਬਣਿਆ ਹੈ ਸਭ ਮੈਂ ਏਕ ਸਮਾਨਾ। ਹੁਣ ਜੇ ਕਹਿੰਦੇ ਤੇ ਕਿਹਾ ਜਾਵੇ ਤਾਂ ਕੋਈ ਨਾ ਕੋਈ ਠਾਕਰ ਅਤੇ ਨਾ ਕੋਈ ਸੇਵਕ ਹੈਗਾ। ਆਪੇ ਹੀ ਗੁਰ ਆਪੇ ਹੈ ਚੇਲਾ, ਆਪੇ ਗੁਣੀ ਨਿਧਾਨਾ। ਹੁਣ ਜਿਹੜਾ ਮੂਲ ਹੈਗਾ ਉਹ ਆਪੇ ਹੀ ਗੁਰ ਹੈਗਾ ਅਤੇ ਉਹਦਾ ਧਿਆਨ ਉਹ ਚੇਲਾ ਹੈਗਾ। ਪਰ ਜਦੋਂ ਇਕੱਠੇ ਹੋ ਜਾਂਦੇ ਫਿਰ ਆਪੇ ਆਪ ਰਹਿ ਜਾਂਦਾ ਪਿੱਛੇ, ਫਿਰ ਇਹ ਸਾਚੇ ਰਹਿ ਜਾਂਦਾ ਹੈਗਾ। ਇਸ ਕਰਕੇ ਤੇਰੀ ਵਡਿਆਈ ਵੱਡੀ ਇਸ ਕਰਕੇ ਹੀ ਹੈ ਕਿ ਜਦੋਂ ਜਿਹਦੇ ਵੀ ਅੰਦਰ ਇੱਛਾ ਪੈਦਾ ਹੋ ਗਈ ਹੈ ਉਹ ਇੱਕ ਤੋਂ ਦੋ ਹੋ ਗਿਆ ਹੈ, ਪਰ ਜਿਹਦੇ ਅੰਦਰ ਇੱਛਾ ਨਹੀਂ ਪੈਦਾ ਹੋਈ ਉਹ ਆਪੇ ਆਪ ਹੀ ਹੈਗਾ। ਨਾਨਕ ਕਾਰ ਨਾ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਤੇਰੀ ਜਿਹੜੀ ਕਾਰ ਹੈਗੀ ਆ, ਜਿਹੜਾ ਤੇਰਾ ਹੁਕਮ ਹੈਗਾ, ਉਹਦੇ ਬਾਰੇ ਕੋਈ ਕਥਨ ਨਹੀਂ ਕੀਤਾ ਜਾ ਸਕਦਾ। ਨਾਨਕ ਕਾਰ ਨਾ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜੋ ਤੂੰ ਕਰਦਾ ਹੈਗਾ ਉਹਨੂੰ ਕਥਿਆ ਨਹੀਂ ਜਾ ਸਕਦਾ, ਕਿਉਂਕਿ ਜੋ ਤੂੰ ਕਰਦਾ ਹੈਗਾ ਸਾਰੇ ਤੇਰੀ ਰਜ਼ਾ ਵਿੱਚ ਚੱਲਦੇ ਹਨ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਕਿਉਂਕਿ ਸਾਰੇ ਤੇਰੇ ਹੁਕਮ ਦੇ ਵਿੱਚ ਚੱਲਦੇ ਹਨ, ਤੇਰੇ ਹੁਕਮ ਤੋਂ ਬਾਹਰ ਨਹੀਂ ਹਨ। ਇਸ ਕਰਕੇ ਜਿਹੜਾ ਵੀ ਹੈਗਾ ਇੱਥੇ ਜੀਵ ਆਇਆ ਹੈਗਾ ਉਹਦੇ ਅੰਦਰ ਤ੍ਰੇੜ ਪੈਦਾ ਹੋਣ ਕਰਕੇ ਉਹ ਆਪਣਾ ਮੂਲ ਨਾਲੋਂ ਅਲੱਗ ਹੋਇਆ ਹੈਗਾ। ਇਹ ਜੀਵ ਸੋਚ ਸਕਦੇ ਹਨ ਪਰ ਕਰ ਨਹੀਂ ਸਕਦੇ ਹਨ, ਕਿਉਂਕਿ ਜਿਹੜਾ ਕਰਨਾ ਹੈਗਾ ਉਹ ਪਰਮੇਸ਼ਰ ਦੀ ਰਜ਼ਾ ਵਿੱਚ ਹੀ ਕਿਸੇ ਨੂੰ ਕੀ ਮਿਲਣਾ ਹੈ, ਕਿਸੇ ਨੇ ਕੀ ਕਰਨਾ ਹੈਗਾ ਉਹੀ ਹੁੰਦਾ ਹੈ। ਅਤੇ ਜਿਹੜੀਆਂ ਸੰਸਾਰੀ ਚੀਜ਼ਾਂ ਹੈਗੀਆਂ ਉਹ ਪਰਮੇਸ਼ਰ ਦੇ ਹੁਕਮ ਵਿੱਚ ਮਿਲਦੀਆਂ ਹਨ, ਪਰ ਜਿਹੜਾ ਨਿਰਾਕਾਰੀ ਗਿਆਨ ਹੈਗਾ ਉਹ ਇਹ ਜੀਵ ਦੇ ਹੱਥ ਵਿੱਚ ਹੈਗਾ ਕਿ ਇਹ ਚਾਹੇ ਤਾਂ ਆਪਣੇ ਆਪ ਨੂੰ ਇਹ ਸੱਚਾ ਬਣਾ ਸਕਦਾ, ਹੁਕਮ ਵਿੱਚ ਚੱਲ ਕੇ ਸੱਚ ਨਾਲ ਮਿਲ ਸਕਦਾ ਹੈ। ਜੇ ਨਾ ਚਾਹੇ ਤਾਂ ਇਹ ਇੱਥੇ ਫਸਿਆ ਰਹਿੰਦਾ ਹੈ, ਕਿਉਂਕਿ ਹੁਕਮ ਦਾ ਵਿਰੋਧ ਕਰਨ ਕਰਕੇ ਇਹ ਸ੍ਰਿਸ਼ਟੀ ਜਿਹੜੀ ਹੈਗੀ ਆ ਪੁੰਨ ਪਾਪ ਦੋਨੋਂ ਭਾਈ ਦੋਨੋਂ ਮਿਲ ਕੇ ਸ੍ਰਿਸ਼ਟ ਪਾਏ। ਪੁੰਨ ਪਾਪ ਜਿਹੜਾ ਹੈਗਾ ਹੁਕਮ ਦਾ ਵਿਰੋਧ ਕਰਨਾ ਜਿਹੜਾ ਹੈਗਾ ਉਹ ਪਾਪ ਹੈਗਾ, ਹੁਕਮ 'ਤੇ ਚੱਲਣਾ ਉਹ ਪੁੰਨ ਹੈਗਾ। ਪਰ ਹੁਕਮ ਨੂੰ ਜਦੋਂ ਸਮਝ ਲੈਂਦਾ ਫਿਰ ਪੁੰਨ ਪਾਪ ਤੋਂ ਉੱਪਰ ਉੱਠ ਜਾਂਦਾ ਹੈ। ਫਿਰ ਇਹਨੂੰ ਸਮਝ ਪੈਂਦੀ ਹੈ ਪਾਪ ਪੁੰਨ ਹਮਰੇ ਵੱਸ ਨਹੀਂ, ਕਿ ਜਿਹੜਾ ਪਾਪ ਪੁੰਨ ਆਪਣੇ ਵੱਸ ਵਿੱਚ ਨਹੀਂ ਹੈ, ਪਰਮੇਸ਼ਰ ਦੇ ਹੁਕਮ ਵਿੱਚ ਹੁੰਦਾ ਹੈ। ਪਰ ਜਿੰਨਾ ਚਿਰ ਇਹ ਮੰਨਦਾ ਕਿ ਮੈਂ ਕਰਦਾ ਹੈ, ਜਬ ਜਾਣੇ ਮੈਂ ਕਿਸ ਕਰਤਾ ਥਾ ਤਬ ਲਗ ਗਰਭ ਜੋਨ ਮੈਂ ਫਿਰਤਾ, ਉਹਨਾਂ ਚਿਰ ਇਹ ਗਰਭ ਜੂਨੀ ਵਿੱਚ ਫਿਰਦਾ ਰਹਿੰਦਾ ਹੈ।
ਅਤੇ ਜਦੋਂ ਇਹ ਰਜ਼ਾ ਜਿਹੜੀ ਪਰਮੇਸ਼ਰ ਦੀ ਰਜ਼ਾ ਵਿੱਚ ਆ ਜਾਂਦਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਣ ਨਾਨਕ ਜੀ ਕਹਿੰਦੇ ਹਨ ਕਿ ਹੁਕਮ ਵਿੱਚ ਚੱਲਣਾ ਇਹਦੇ ਲਈ ਲਿਖਿਆ ਹੈਗਾ, ਪਰ ਆਪਣੀ ਮਰਜ਼ੀ ਕਰਕੇ ਅਗਿਆਨਤਾ ਦੇ ਕਰਕੇ ਇੱਥੇ ਫਸਿਆ ਹੈ। ਅਤੇ ਜੇ ਹੁਕਮ ਨੂੰ ਮੰਨ ਲਵੇ, ਮੰਨੇ ਹੁਕਮ ਸਭੇ ਗੁਣ ਗਿਆਨ, ਹੁਕਮ ਨੂੰ ਮੰਨ ਲਏ ਤੈਨੂੰ ਸਾਰੇ ਗੁਣਾਂ ਦਾ ਗਿਆਨ ਹੋ ਸਕਦਾ ਹੈ। ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਸ਼ੰਕਾ ਹੋਵੇ ਤਾਂ ਆਪਣਾ ਕਮੈਂਟ ਛੱਡ ਸਕਦਾ ਹੈ। ਜਿਵੇਂ ਗੁਰੂ ਦਾ ਹੁਕਮ ਹੋਵੇਗਾ ਉਹਦਾ ਜਵਾਬ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।